السلام علیکم. ہاں جی دوستو، کیا حال چال ہے؟ خیریت ہے؟ ٹھیک ہو؟ امید کرنے کے ساتھ بھائی خیریت نال سو، ٹھیک ٹھاک ہو سو. آج جناب بڑی پیاری شخصیت آسن بزرگوار جناب ماسٹر ذوالفقار علی پٹو صاحب، بڑیاں خدمات انہاں نیاں جناب کبوتر پروری چ، اور بڑیاں قربانیاں انہاں نیاں، بہت ہی ٹائم انہاں دتا، اور کسی بھی حد تک جناب اپنے کبوتر پروری والے نال شوق نے والے نال ہر حد تک ہے گئے، اور کبوتر اتھوں آل یو کے ٹورنامنٹ بھی کروا رہے ہیں جڑی ایک بہت وڈی گل ہے، اور ہر طریقے نال انہیں قربانی دتی، طبیعت نے نیاز نال انتہائی مخلص اور ہمدرد انسان، بڑے ہر بندے نے جناب پیش پیش اخلاق وائز انتہائی جناب مخلص. اللہ پاک انہاں کی لمبی صحت والی زندگی دیا ہے. کچھ دہڑے تو انہوں نے طبیعت بھی اس طرح نہیں، لیکن یہ پورا سیزن ہی انہیں بڑی دوڑ باز، اس سیزن بھی بڑی کی طبیعت ناساز ہونے کے باوجود بھی، تو سب تو پہلا اللہ پاک نے حضور دعا کرنے کہ اللہ پاک انہیں کی صحت تندرستی دیا اور لمبی زندگی دیا جی. تو اس تو بعد جناب ماسا والے پاس چلنے ہیں، تو انہوں نے سلام دعا کرنے ہیں، تو پھر جناب انہوں نے کبوترا نے بھی شوق ہو سی، سمائل جیڑی ہے ہر وقت جناب انہوں نے چہرے پر موجود ہونی ہے، جس طرح کہ حسب روایت ہے ہن بھی جناب الحمدللہ سمائل سمائلنگ فیس جناب ہر ٹائم. اور ویسے بھی اساں کوشش بھی یہی ہونی ہے کہ جلے کوئی بھی محفل ہوا ہے، کوئی بھی گل ہوا ہے، تو ماسٹر نے جیڑی ہے نا اتھے انہوں نے یقینی بنائی جائے انہوں نے جناب موجودگی چ، کیونکہ بڑے بندے تو بڑے بندے نہیں آنے، وڈیاں ہی گلاں تجربے نے لحاظ نال بھی، اور ہر لحاظ نال اساں نے جناب نہ جڑیاں رہنمائی کرنے رہنے، اور اونچ نیچ ہر گل تو سمجھانے، اور بڑے اچھے طریقے نال ڈیل بھی کر لینے. جناب ماسٹر صاحب کیا حال چال ہے؟ خیریت ہے؟ نہیں نہیں تو ساں واسطہ جڑے الفاظ استعمال کرنے چاہیے نا، معذرت نال او تے میں کر بھی نہ سکیا. اچھا پہلے گل سنو، پہلے کوئی بھی چیز ہونی ہے نا جی جی کیمرا کی سلسلہ رکھو، والی بال نے ٹیم ہے، فٹ بال نے ٹیم ہے، وہ پورے پلیئر نال ہونی ہے. ٹھیک ہے، وہ پورے پلیئر نال ہونی ہے، بھاوے انہوں نے کپتان ایک ہونا ہے، ہیڈ ایک ہونا ہے. ٹھیک ہے، اس نے پلیئر کاری نے مان نا وہ ٹیم جتنی ہیں، والی بال نہیں آئی، فٹ بال نہیں آئی، اور ٹیم آئی. ٹھیک ہے، اس طرح جی ماڑی گل ہے نا، میری ٹیم ہے پر ہے. ٹھیک ہے، اللہ نے فضل و کرم نا جڑے ساتھی لبے نا مخلص لبے نا پورے لندن. ٹھیک ہے، ناصر صاحب ہوئے گئے، انہوں نے پوری ٹیم ہوئی گئی ہے، روی اور ادھر ادھر چوری امجد ہوئی گیا، پیٹر پورا والے تکی کنو سارے. ٹھیک ہے، مانا بھائی تارک ہویا آیا تھا، وہ کریشی یا تارے کریشی تھا، میں اسے چل دیا نا. اچھا، انہوں نے سگاوت اور ہوئی ٹیم مانی اور نہیں نال آچیئر ہوئی کے پلوان اے ہونا مانا مغلو سے ہی ٹورنے نا برمی کا مدھوں چل دیا انسر ہویا مانا اے ماری کمیٹی بھی چویا ہے اے بھی دا سیب سوئے بندے بڑے اچھے ساتھی انسر ہویا اے ہویا جنہوں منچسٹر جوں جنید ہوئی گیا مانانا راجہ ببلو صاحب ہوئی گیا ادھر ہی سائیڈ راجہ سائیڈ صاحب ہوئی گیا شہزاد تو سونا ہوئی گیا یہ مانا اچھے قسم نے بندے بھی لبے انسارے پھر بریر پورا لین سے خالی ڈان شیڑ ہوئے تو میری ٹیم ہی ایسی ہے میں ایک اسے نا نہ لینا یہ کرم بھی تو ہی گیا تھی یہ سارے جتنے کبوتر پر بھی چین ہے ادھر ناجہ ہوئی گیا معروف ہے نیو کاسل داروں اس سارے ساتھی کوئی رہی گیا وہ ہے میں پھر معذرت کرنا اس سارے ساتھی میں چنگے لبے یہ نمی کمی آپ کرنا کی چلو جی جی سب تو بڑی گل ہے نیت نہیں ہے سب تو اچھی گل نہیں ہے نہیں کو اور میں ویسے حلف نہ خلاف ہونا تھا اتھے میں اپنا ایک قانون توڑنا میں تجھے الفاظ ایک گل آخنا بھائی میں فیصلہ جڑا کرنا نا
ਮਾੜਾ ਜਿਹਾ ਸਭ ਤੋਂ ਬੜਾ ਮੁਖਾਲਫਤ ਹੈ ਨਾ ਮਹਾਲ ਮੈਂ ਉਸੀ ਰੱਤੀ ਬਰ ਨੁਕਸਾਨ ਨਾ ਪਹੁੰਚਾਉਣਾ ਆਪਣੇ ਫੈਸਲੇ ਵਿੱਚ ਤੇ ਜਿਹੜਾ ਮਾੜਾ ਸਭ ਤੋਂ ਚੰਗਾ ਸੱਜਣ ਹੈ ਨਾ ਇਨਸਾਫ ਦਾ ਰਹਿਣਾ ਉਸੀ ਰੱਤੀ ਬਰ ਫਾਇਦਾ ਨਾ ਕਰ ਲੈਣਾ ਸਦਾਵਲ ਸਾਰਾ ਇੱਕ ਹੀ ਹੈ ਇਸ ਚੀਜ਼ ਉੱਪਰ ਅੱਲਾਹ ਪਾਕ ਤੋਂ ਇਸਤਕਾਮ ਹੁੰਦੇ ਆ ਅਸਾਂ ਵੀ ਦੁਆ ਕਰਨੇ ਆ ਔਰ ਅਗਰ ਇੱਕ ਤਾਂ ਔਨ ਦਾ ਰਿਕਾਰਡ ਹੋ ਗਿਆ ਨਾ ਇਹ ਆਪ ਦਾ ਰਿਕਾਰਡ ਜਾਂ ਇਕੱਲੇ ਵੀ ਬੈਠੇ ਹੋਣਾ ਅਸਾਂ ਇਸ ਚੀਜ਼ ਨੂੰ ਐਡਮਿਟ ਕਰਨੇ ਆ ਕਿ ਮਾਸਟਰ ਬੜੇ ਬੜੇ ਸਖ਼ਤ ਫੈਸਲੇ ਕਰਨੇ ਆ ਉਸ ਦਿਨ ਚਲੋ ਨਾ ਅਸਾਂ ਵੀ ਲੈ ਲੈਣੇ ਆ ਚਲੋ ਇਸ ਵਿੱਚ ਬੁਰਾਈ ਵੀ ਗੱਲ ਹੋਣੀ ਤਾਂ ਸ਼ਾਇਦ ਨਾ ਲਵਾਂ ਅੱਛਾ ਇਸ ਗੱਲ ਤਾਂ ਇਸ ਨੂੰ ਨਾ ਲੈਣੇ ਆ ਪਏ ਚੌਧਰੀ ਅਵੈਸ ਗੁਰਮ ਸਾਹਿਬ ਨਾਲ ਵੀ ਗੱਲ ਹੋਣੀ ਸੀ ਪਈ ਤਾਂ ਉਹਨਾਂ ਨੇ ਮੈਂ ਕਿਹਾ ਵੀ ਮਾਸਟਰ ਜਿਹੜਾ ਫੈਸਲਾ ਲੈਣੇ ਨਾ ਉਹਨਾਂ ਨੇ ਸਮਝੋ ਅੱਖਾਂ ਪਰ ਕਾਲੀ ਪੱਟੀ ਹੋ ਉਹ ਤਕੜੇ ਕੋਲ ਨਹੀਂ ਹੁਣ ਮੇਰੇ ਸਾਹਮਣੇ ਕਿਹੜਾ ਵਾ ਮੁਖਾਲਫਤ ਇਹ ਨਾ ਵਹਿਦ ਹੈ ਫਿਰ ਮਜ਼ਾ ਨੀ ਮੈਂ ਇੱਕ ਵਾਰੀ ਇਕੱਠਾ ਜਾ ਗਿਆ ਸੀ ਭਾਈ ਮੁਖਾਲਫਤ ਕਰੋ ਜਿਸ ਖੈਮ ਜਿੰਨਾ ਲਾਇਆ ਉਹ ਖੈਮ ਨੀ ਹੋਣੀ ਮੁਖਾਲਫਤ ਕਰੋ ਪਰ ਚਵਲ ਨਾ ਮਾਰੋ ਹਕੀਕਤ ਗੱਲ ਹੈ ਸੋਹਣਾ ਅੱਛੇ ਤਰੀਕੇ ਨਾਲ ਤੁਸੀਂ ਮੁਖਾਲਫਤ ਕਰੋ ਢਾਈ ਸਕਣੇ ਉਸੇ ਢਾਈ ਗਿਣੋ ਜਾਮੀ ਟਾਣਾ ਟਾਣਾ ਜਾਣਾ ਉਹ ਅੱਛਾ ਟੂਰਨਾਮੈਂਟ ਹੁੰਦਾ ਹਾਂ ਉਹ ਨਾ ਕਰੋ ਚਲੋ ਜੀ ਹੋਰ ਸੁਣਾਓ ਅੱਲਾ ਨੇ ਸਾਰ ਠੀਕ ਠਾਕ ਤੇ ਮਾਸੀ ਹੁਣ ਪਰ ਸਿਰਫ ਆਰਗੇਨਾਈਜ਼ਰ ਹੀ ਸਾਰੇ ਗੱਲ ਸੁਣੋ ਉਹ ਤਕਰੀਬਨ ਮੈਂ ਛੱਤਾਂ ਕੋ ਨਾ ਗਿਣਾ ਬਹੁਤ ਛੱਤਾਂ ਪਰ ਮਾੜੇ ਕਬੂਤਰ ਉੱਡਣੇ ਨੇ ਫਿਰ ਇੱਕ ਹੋਰ ਗੱਲ ਤੁਸੀਂ ਦੱਸੇ ਮਾੜੇ ਕੋਲ ਮੈਂ ਅਗਰ ਇਹ ਕਰਾਨ ਯੂਕੇ ਲੈਵਲ ਦਾ ਟੂਰਨਾਮੈਂਟ ਮੈਂ ਇਹਨਾਂ ਲਾ ਨਹੀਂ ਸਕਣਾ ਮੈਂ ਇਕੱਲਾ ਆਦਮੀ ਹਾਂ ਘਰੋਂ ਮੈਂ ਇਹਨਾਂ ਲਾ ਨਹੀਂ ਸਕਣਾ ਫਿਰ ਮੈਂ ਕਬੂਤਰ ਤਿਆਰ ਕਰਾਂ ਜਾਂ ਦੌੜਾ ਭੱਜਾਂ ਇੱਕ ਹੋਰ ਚੀਜ਼ ਦੱਸੇ ਇਹ ਕਿਸੇ ਬੰਦੇ ਨੀ ਪਤਾ ਹੁੰਦਾ ਮੈਂ ਆਪਣੇ ਇੱਕ ਦੋ ਟੂਰਨਾਮੈਂਟ ਨਾਲ ਉਹਨਾਂ ਨੇ ਇੰਟਰੀਆਂ ਹਰ ਸਾਲ ਦੇਣਾ ਕੁਛ ਪਤਾ ਨਾ ਹੋ ਸੀ ਇੰਟਰੀਆਂ ਇੱਕ ਤਾਂ ਇਲਾਮਾ ਇਕਬਾਲ ਨੀ ਤਾਂ ਆਪਣਾ ਮਾੜਾ ਉਸ ਵੀ ਮੈਂ ਇੰਟਰੀ ਦੇਣਾ ਦੂਜੀ ਖੁਰਮ ਨੀ ਮੈਂ ਇੰਟਰੀ ਦੇਣਾ ਇਹ ਸਹੀ ਮੈਂ ਤੁਸੀਂ ਦੱਸਣਾ ਅੱਛਾ ਤੇ ਇੰਟਰ ਹੋਣੀ ਹੈ ਬਾਕੀ ਫਿਰ ਬੰਦਾ ਬਾਈ ਜਿਹੜਾ ਇਤਨਾ ਬਿਜ਼ੀ ਵੈਸੇ ਤਾਂ ਸਾਰੇ ਦੂਏ ਪਾਸੇ ਦੌੜ ਭੱਜ ਜਾਂਦਾ ਹੋਣੀ ਹੈ ਸਿਰਫ ਕਿਆ ਹੋਣਾ ਹੈ ਹੁਣ ਜਿਹੜੇ ਬੰਦੇ ਸਮਝ ਕੋਈ ਨੀ ਉਹਨੇ ਕਿਹਾ ਮੈਂ ਆਪਣੀ ਨਾ ਨਾ ਕਰਨਾ ਜਾਣਾ ਜੇ ਮੈਂ ਛੱਡ ਦੇਣਾ ਆਪਣੇ ਪੋਤਰੇ ਨਾਂ ਪਰ ਦੇਣਾ ਤੁਸੀਂ ਅੱਜ ਵੀ ਖੁਰਮ ਵਾਲੇ ਇਲਾਮਾ ਇਕਬਾਲ ਦੇਖੋ ਤੁਸੀਂ ਮੂਸਾ ਲਤੀਫ ਅਹਿਮਦ ਲਫਸੀ ਛੱਤ ਪੁੱਛੋ ਮੂਸਾ ਲਤੀਫ ਅਹਿਮਦ ਦੀ ਛੱਤ ਕੁੱਤਾ ਉੱਡਣੀ ਹੈ ਉਹ ਮਾੜੇ ਪੋਤੇ ਦਾ ਨਾਂ ਹੈ ਉਹ ਮਾੜੇ ਪੋਤਰੇ ਦਾ ਨਾਂ ਹੈ ਇਸਦਾ ਮਤਲਬ ਤਿਆਰ ਹੋ ਰਿਹਾ ਤਿਆਰ ਤਿਆਰ ਉਸਦਾ ਵਾਲਦ ਜਿਹੜਾ ਮਾੜਾ ਪੁੱਤਰ ਉਹਨੇ ਅੱਲਾ ਜਨਰਲ ਸਿੰਘ ਦਾ ਬਚਪਨ ਵਿੱਚ ਉਸੀ ਜਾਣਾ ਮਾੜੀ ਵਾਲਦਾ ਪੋਤਰਾ ਤੋਂ ਡਰਾਇਆ ਸੀ ਉਹ ਪੁੱਤਰਾ ਕੋਲ ਇਤਨਾ ਡਰਨਾ ਬਾਈ ਪੋਤਰੇ ਹੱਥ ਹੀ ਨਹੀਂ ਲਾਉਣਾ ਬਾਕੀ ਵੀ ਮਾੜੇ ਬੱਚੇ ਇੱਧਰ ਕੋਲ ਨੀ ਸ਼ੋਅ ਕਰਨੇ ਬਲਕਿ ਅਗਰ ਮੇਰੀ ਫੈਮਿਲੀ ਪੂਰੀ ਚੱਚੋ ਨਾ ਦਾਦੇ ਪੜਦਾਦੇ ਤੂੰ ਲਈ ਦੇਣਾ ਤਾਇਆ ਚਾਚਾ ਕਿਸੇ ਵੀ ਤਰੇ ਚੀਜ਼ਾਂ ਕਬੂਤਰ ਕੁੱਕੜ ਦਾ ਬੱਕਰੀ ਇਸਦਾ ਸ਼ੌਕ ਨਹੀਂ ਕੀਤਾ ਮੰਝਾ ਰੱਖੀ ਜ਼ਿੰਮੇਦਾਰੀ ਜੇ ਵੀ ਹੋਣਾ ਬੱਕਰੀ ਦਾ ਹੋਣੀ ਬੱਕਰੀ ਵੀ ਨਹੀਂ ਉਹਨੇ ਬੱਕਰੀ ਤੋਂ ਕਿੱਲੇ ਪਰ ਬਾਈ ਦੇ ਪੱਠੇ ਬੰਨ ਹੋਣਾ ਫਿਰ ਵੀ ਕੁਸਾ ਨੇ ਕੁਸਾ ਫਸਲ ਗਏ ਸੀ ਖੁੱਲੇ ਦਾ ਜਾਂ ਕੋਈ ਬੰਦੇ ਦੇ ਨਾਲ ਬਕਵਾਸ ਕਰ ਸਕਦਾ ਬੱਕਰੀ ਵੀ ਨਹੀਂ ਰੱਖਾਂਗਾ ਨਾ ਉਹਨਾਂ ਰੱਖੀ ਹੈ ਬੜੀਆਂ ਬੜੀਆਂ ਬਲਾ ਮੰਝਾਂ ਹੋਣੀਆਂ ਸਨ ਜਿਹੜੀਆਂ ਸੋਲਾਂ ਅਠਾਰਾਂ ਅਠਾਰਾਂ ਕਿਲੋ ਦੁੱਧ ਦੇਣੀਆਂ ਸਨ ਝੋਟੀ ਕੋਈ ਨਹੀਂ ਸੀ ਤੱਕਣਾ ਬੜੀ ਵੱਡੀ ਬਲਾ ਮੰਝਾਂ ਹੋਣੀ ਸੀ ਅਸਾਂ ਤਾਂ ਉਸ ਟਾਪ ਨੀ ਰੱਖੀ ਰੱਖੀਆਂ ਖੁਰਾਕਾਂ ਵੀ ਚੰਗੀਆਂ ਸਨ ਹਕੀਕਤ ਗੱਲ ਹੈ ਮੈਂ ਕੱਲ ਜੀ ਚਾਹੀਦਾ ਮੈਂ ਤੁਸੀਂ ਆਪਣਾ ਦੱਸਣਾ ਜੀ ਕੱਲ ਜੀ ਚਾਹੀਦਾ ਨਾ ਪਹਿਲੀ ਦਫਾ ਮੈਂ ਚਾਹ ਪੀਤੀ ਹੈ ਚਾਹ ਪਰ ਮੁਕੰਮਲ ਪਾਬੰਦੀ ਹੋਣੀ ਸ਼ਿਕਾਰ ਵੇ ਚਾਹ ਨੀ ਪੀ ਸਕਦੇ ਸਿਰਫ ਦੁੱਧ ਹਾਂਜੀ
ਪਹਿਲਾਂ ਪਹਿਲਾਂ ਤਾਂ ਕੋਈ ਪਲਵਾਨ ਵਾਲੇ ਤੋਂ ਨਹੀਂ ਜਿਸ ਝਟਕੇ ਹਕੀਕਤ ਗੱਲ ਹੈ ਆਮ ਟੀਚਰ ਵੀ ਸਰਾਹ ਦੇਣੇ ਘਬਰਾਉਣਾ ਸੀ ਹਕੀਕਤ ਵਾਣਾ ਪੰਡੀ ਬੇਸਾਬੀ ਕਰਨਾ ਸਾ ਮੈਂ ਯਾਨੀ ਕਿ ਜਲਾ 16 ਜਾਂ 15 ਸਾਲ ਦਾ ਨਾ ਮਾਰੇ ਪਰ 8 ਪਰਚੇ ਹੋਏ ਸਭ ਬਣੀ ਹੈ ਧਨਦਾਰਾ ਗਾਜ਼ੀ ਵੀ ਸਿਰ ਦੇ ਤਾਰ ਯਾਰ ਇਸ ਮੈਂ ਬਸ ਇੱਕ ਗੱਲ ਨਾ ਬਦਨਾਮ ਨਹੀਂ ਤਾਂ ਮੈਂ ਇਤਨਾ ਬਦਨਾਮ ਹੋਈ ਕਿਹਾ ਸਭ ਇੱਕ ਮਹੱਲੇ ਦੀ ਗਿਆ ਕਿ ਦੋਸਤਾਂ ਨਾਲ ਪਤਾ ਕਰਨੇ ਦਾ ਅੱਲਾ ਦੇ ਨਸੀਬ ਕਰਾ ਮਾਈ ਔਰ ਬਾਹਰ ਨਿਕਲੇ ਉਹਨੇ ਦਾਦੀ ਅੱਛਾ ਮੈਂ ਪੁੱਛਿਆ ਬਾਈ ਰਿਆਜ਼ ਘਰ ਹੈ ਅੱਲਾ ਜਨਨ ਸਿੰਘ ਮੇਰਾ ਉਹ ਵੀ ਫੌਤ ਹੋ ਗਿਆ ਅੱਛਾ ਤੇ ਮਾਈ ਜਰਾ ਆਇਆ ਕੋਈ ਨਹੀਂ ਤਾਂ ਤੂੰ ਉਹ ਬਾਰੂ ਹੈ ਜਾਂ ਸ਼ਬੀਰ ਇਹ ਸਾਰੇ ਗ੍ਰਾਂ ਦੇ ਦੋ ਮੁੰਡੇ ਸਨ ਮੈਂ ਉਹਨਾਂ ਜੁਨਾ ਮੈਂ ਪੱਠੂ ਹਾਂ ਮਾਈ ਜਰਾ ਦੋ ਤਰ੍ਹਾਂ ਵੀ ਸੁਣਾਈਆਂ ਯਾਨੀ ਕਿ ਇਤਨਾ ਬਦਨਾਮ ਹੋਈ ਗਿਆ ਤਾਂ ਉਹ ਆਖਣ ਲੱਗੇ ਕਿਤਨੇ ਚੰਗੇ ਪਿਓ ਨਾ ਪੁੱਤਰ ਸੇ ਇਹ ਕਰਨਾ ਹੈ ਉਹ ਕਰਨਾ ਹੈ ਬਾਹਰ ਰੱਖੇ ਨਹੀਂ ਇਧਰ ਮਾਨਾ ਇਸਾ ਗੱਲ ਸੀ ਸਕੂਲ ਦੌਰ ਵਿੱਚ ਕਿਉਂਕਿ ਮੈਂ ਆਪੂ ਐਸੇ ਸਟੂਡੈਂਟ ਦਾ ਮੈਂ ਤੁਸੀਂ ਦੱਸਿਆ ਬਦਨਾਮ ਦਾ ਇੱਧਰ ਉੱਧਰ ਮੈਂ ਬੜਾ ਲੈਵਲ ਰੱਖਿਆ ਨਾ ਮੈਂ ਕਿਸੇ ਬੱਚੇ ਬਾਲਾਂ ਤੋਂ ਰੋਕਿਆ ਹਾਂ ਆਹਨਾ ਤਾਂ ਨਾਹੀ ਤਾਂ ਛੋ ਬਾਲ ਜੁੜੇ ਹੋਏ ਹੋਏ ਨਾ ਛੋੜੋ ਨਾ ਬਾਲ ਰੱਖੋ ਜਮਾ ਲੈ ਆਪਣੇ ਬੜੇ ਬਾਲ ਜਨ ਨਾ ਕਿਸੇ ਬਲਕਿ ਮੈਂ ਵਾਕਿਆ ਸੁਣਾਉਣਾ ਇੱਕ ਬੱਚੇ ਮੈਂ ਇੱਕ ਵਾਰ ਖਾਲ ਕੱਢੀ ਉਹ ਮੇਰੇ ਕੇ ਆ ਕਰਿਆ ਤਾਂ ਮੈਂ ਉਸ ਸ਼ਾਬਾਸ਼ ਦੇ ਦੇਣਾ ਥੋੜੀ ਦਿੱਤਾ ਕਿ ਉਸ ਬੱਚੇ ਆਇਆ ਉਸਤਾਦ ਜੀ ਖਾਲ ਗਈ ਕੱਢੀ ਤੇ ਮੈਂ ਉਸਦੀ ਥਾਪੜੀ ਦੇ ਤੇ ਭੇਜੀ ਹੋਇਆ ਤਾਂ ਕਾਜ਼ੀ ਨਾ ਇੰਸਾਜ ਅੱਲਾ ਜਾਤੀ ਦੈਨ ਹੈ ਕਾਜ਼ੀ ਨਜ਼ੀਰ ਸਾਹਿਬ ਨੇ ਕਾਜ਼ੀ ਬਸ਼ੀਰ ਸਾਹਿਬ ਐਸ ਪੀ ਨਹੀਂ ਸੁਣਾਉਣਾ ਉਸਨੇ ਬਤਰੀ ਹੈ ਉਸਨੇ ਬਤਰੀ ਹੈ ਉਹਨਾਂ ਵੀ ਆਓ ਕਿਆ ਕੀਤੇ ਮੈਂ ਆਓ ਕਾਜ਼ੀ ਸਾਹਿਬ ਕਸੂਰ ਆਪਣਾ ਗਾਲ ਗਾਈਆਂ ਕੱਢੀ ਗਾਲ ਦੇਣਾ ਕੋਈ ਨਹੀਂ ਸੀ ਟੀਚਿੰਗ ਵੀ ਅੱਲਾ ਤਾਲਾ ਬੜਾ ਅੱਛਾ ਰਿਜ਼ਲਟ ਦਿੱਤਾ ਮੈਂ ਤਕਰੀਬਨ 4 ਸਾਲ ਜਨਰਲ ਲਾਈਨ ਵਿੱਚ ਰਿਹਾ ਮਾੜਾ ਇੱਕ ਜਿਹੜਾ ਸਬਜੈਕਟ ਸੀ ਨਾ ਉਹ 80 ਤੋਂ ਥੱਲੇ ਆਇਆ ਰਿਜ਼ਲਟ ਉਹ ਅਸੀਂ ਅਰਬੀ 6ਵੇਂ ਨੇ ਜਿਹੜੀ ਮੈਂ ਆਪੂ ਕੋਲ ਸਾਂ ਪੜ੍ਹੇ ਆ ਮੈਂ ਹਕੀਕਤ ਗੱਲ ਆ ਕਾਰ ਮੇਰੇ ਨਾਲ ਨਹੀਂ ਯਾਰ ਜਾ ਪੂਰੀ ਕਲਾਸ ਹੈ ਕਿ ਸਾਰੇ ਸਬਜੈਕਟ ਇੱਕ ਹੀ ਟੀਚਰ ਪੜ੍ਹਾਉਂਦਾ ਸੀ ਨਾ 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 ਵਕ ਵਕ ਹੋਣਾ ਮੈਂ 6ਵੀਂ ਦੇ ਅਰਬੀ ਪੜ੍ਹਾਉਣਾ ਸਾ ਕੋਈ ਲੈਣਾ ਨਹੀਂ ਸੀ ਪੈਸੇ ਨਹੀਂ ਕੋਈ ਨੇ ਅਰਬੀ ਟੀਚਰ ਆਇਆ ਕੋਈ ਨਹੀਂ ਸੀ ਹਾਂ 6ਵੀਂ ਨਵੀਂ ਸਟਾਰਟ ਕੀਤੀ ਸੀ ਮੈਂ ਪਹਿਲੇ ਸਕੂਲ ਸਾਰੇ ਇੱਕ ਉਸਤਾਦ ਹੋਣਾ ਸਰ ਰਾਤੀ ਉਹਨਾਂ ਕੋਲ ਉਹ ਸਬਜੈਕਟ ਪੜ੍ਹਨਾ ਸਾ ਸਵੇਰੇ ਜਾਈਦੇ ਪੜ੍ਹਾਉਣਾ ਸਾ ਮੈਂ ਇੱਕ ਬ੍ਰਿਲੀਅੰਟ ਸਟੂਡੈਂਟ ਕੋਲੋਂ ਸਾ ਜ਼ਿਆਦਾ ਨਾ ਲਾਇਕ ਸੀ ਸਹੀ ਤੁਸੀਂ ਦੱਸਾਂ ਪਰ ਮੈਂ ਸਾਰੇ ਗੁਰ ਅਛਣੇ ਸਨ ਜੇ ਕੋਈ ਆਪੂ ਕਰਨਾ ਰਿਹਾ ਟੀਚਿੰਗ ਵਿੱਚ ਅੱਲਾ ਤਾਲਾ ਵੀ ਇੱਜ਼ਤ ਦਿੱਤੀ ਹੈ ਮਾੜਾ ਇੱਕ ਅਰਬੀ ਤੋਂ ਇਲਾਵਾ ਨਾ 4 ਸਾਲਾਂ 5 ਵਿੱਚ ਨਾ ਮਾੜਾ ਰਿਜ਼ਲਟ 80 ਤੋਂ ਥੱਲਾ ਕੋਈ ਨਹੀਂ ਆਇਆ ਇਹ ਅਰਬੀ ਨਾ 76% ਆਇਆ ਸੀ ਬਾਕੀ ਜਾਂ ਫਿਰ ਮੈਂ ਜਨਰਲ ਲਾਈਨ ਛੋੜੀ ਜਾਂ ਪੀਟੀ ਪੋਸਟ ਤਾਂ ਲਾ ਗਿਆ ਹੁਣ ਇਹ ਵੀ ਕਈਆਂ ਆਦਮੀ ਕੋਲ ਨਹੀਂ ਪਤਾ ਬਈ ਪੀਟੀ ਪੋਸਟ ਕਿਆ ਹੋਣੀ ਹੈ ਪੀਟੀ ਪੋਸਟ ਆਮ ਬੰਦਾ ਨਹੀਂ ਲੱਗ ਸਕਦਾ ਜਿਸ ਨੇ ਟੀਚਿੰਗ ਦੀ ਸਰਵਿਸ ਹੈ ਨਾ ਉਹ ਕੋਰਸ ਉਸ ਨੇ ਪਰ ਜਾਣਾ ਆਦਾ ਹੋਣਾ ਹੈ ਅੱਲਾ ਤਾਲਾ ਉੱਥੇ ਵੀ ਇੱਜ਼ਤ ਦੇ ਰੱਖੀ ਹੈ ਗੇਮਾਂ ਵਿੱਚ ਹੁਣ ਮੈਂ ਕ੍ਰਾਸ ਕੰਟਰੀ ਜਿਹਦਾ ਆਖਰੀ ਸਾਲ ਮੈਂ ਆਇਆ ਤਾਂ ਸਾਲਾ ਸਕੂਲ ਪੂਰੇ ਕਸ਼ਮੀਰ ਨਾਲ ਚੈਂਪੀਅਨ ਸੀ ਖਾੜਕ ਜਿੱਦਾਂ ਪੂਰਾ ਬੱਚਾ ਨਾ ਜਿਹੜਾ ਤੁਸੀਂ ਹਿਸਾਬ ਲਾਈ ਕੇ ਨਾ ਕਾਇਦੇ ਤੋਂ ਲਈ ਤਾਂ 10ਵੀਂ ਤੱਕ 350 ਸੀ ਮੁਕਾਬਲੇ ਚ ਦੋ ਨੰਬਰ ਦਾ ਇਤਨਾ ਛੇ ਕੋਣ ਸੀ ਲੈਣਾ ਉਸਲੇ ਪੈਲਰ ਸਕੂਲ ਕਲਿਆਣ ਸਕੂਲ ਜਿੱਦਾਂ 2000 2200 ਬੱਚਾ ਬਣਨਾ ਸੀ ਦੋ ਨੰਬਰ ਸਕੂਲ ਆਸਾਨੀ ਹੋ ਸੀ ਚ ਗੈਮਾ ਚੁਸੇ ਵੀ ਲਿਆ ਜਿਲਾ ਤੁਸਾਂ ਨੇ ਪੀਟੀਆਈ ਜਾਂ ਸਿੰਘ ਸਾਹਿਬ ਆਏ ਹਾਂ ਇਹਦਾ ਜਿਹੜੀ ਕ੍ਰਾਸ ਕੰਟਰੀ ਮੈਂ ਦਵਾਈ ਸੀ ਨਾ ਉਸ ਵਿੱਚ ਬੱਚਾ ਤੁਸਾਂ ਮੀਰਪੁਰ ਵਿੱਚ ਲੱਗਾ ਸੀ ਇਹਨਾਂ ਨਾਲ ਸੈਕਿੰਡ ਬਸ ਸਾਡਾ ਲੱਗਾ ਸੀ ਸੈਕਿੰਡ ਇਹਨਾਂ ਲੱਗਾ ਸੀ ਥੱਲ ਸਾਡਾ ਲੱਗਾ ਸੀ ਹੋਰ ਤੋਂ ਫਿਰ ਆਇਆ ਸੀ ਭਿੰਬਰ ਨਾ ਫਿਫਥ ਸਾਡਾ ਲੱਗਾ ਸੀ ਆਪੂ ਮੈਂ ਵਾਲੀਬਾਲ ਖੇਡਿਆ
ਹਾਂ ਅਕਾਲੀ ਜਿੰਨੀ ਆਪਣੀ ਟੀਮ ਹੈ ਨਾ ਸ਼ਮੈਸ਼ ਨੂੰ ਮੈਂ ਕੈਪਟਨ ਸਾਂ ਰਿਹਾ ਹਾਂ ਸਕੂਲਾਂ ਵੀ ਕਰਨਾ ਰਿਹਾ ਨਹੀਂ ਫੁੱਟਬਾਲ 11 ਸਾਈਡ ਕਸ਼ਮੀਰ ਨੈਸ਼ਨਲ ਬਣਾਉਣੇ ਨੇ ਅਸਾਂ ਅੱਛਾ ਅਸਾਂ ਬਾਨੀਆਂ ਜੀ ਹਾਂ ਕਸ਼ਮੀਰ ਨੈਸ਼ਨਲ ਨੇ ਗਿਆ ਹੈ ਅੱਛਾ ਉਸ ਵੀ ਜੀ ਰੋਜ ਆਇਆ ਹਾਂ ਗੇਮਾਂ ਇਹ ਦੋ ਘੜੀਆਂ ਨਾ ਵੈਸੇ ਬੈਡਮਿੰਟਨ ਦਾ ਵੀ ਟੂਰਨਾਮੈਂਟ ਜਿੱਤਿਆ ਸਾ ਸਿੰਗਲ ਵੀ ਤਾਂ ਡਬਲ ਵੀ ਤਾਂ ਕਹਿਣਾ ਕੋਲ ਸੀ ਸਾਰਾ ਮੈਂ ਸਪੋਰਟਸ ਮੈਂ ਬਾਲਾ ਨੇ ਸਿਰਾ ਵਰ ਗੜੀ ਗਿਆ ਸੋ ਬੋਲ ਬਾਲਾ ਨੇ ਪ੍ਰੈਕਟਿਸ ਹੈ ਸੀ ਉਸ ਪਰ ਇਹ ਜਿਹੜਾ ਸੀਮ ਕਬੂਤਰਾ ਵਾਲੀ ਅਸਜਿਦ ਕੀ ਜਾਣੇ ਹੋ ਅਸਜਿਦ ਨਦੀਮ ਦਾ ਅਸਜਿਦ ਹੋਏ ਭਰਾ ਨਾ ਇਹਨਾਂ ਨਾਲ ਵਾਲਦ ਸਾਹਿਬ ਠੀਕ ਹੈ ਨਾ ਪਾਕਿਸਤਾਨ ਪਹਿਲੇ ਬੜੇ ਅੱਛੇ ਤਰੀਕੇ ਨਾਲ ਜਾਂਦੇ ਉਹਨਾਂ ਨੇ ਵਾਲਦ ਨੂੰ ਕੁਹਾਣੇ ਦਾ ਆਏ ਸਨ ਇਹ ਕੁਝ ਸਨ 78 ਦੀ ਗੱਲ ਹੈ ਉਹ ਮੈਂ ਕਿਆ ਕੁਹਾਣੇ ਹੋਇਆ ਨਾ ਖਾਸਾ ਲੱਗਾ ਖਾ ਉਸ ਵੇਲੇ ਮਾੜਾ 5 ਰੁਪਏ ਨਾਲ ਕਿਲੋ ਗੋਸ਼ ਹੋਣਾ ਸੀ ਮੋਟਾ ਜਿਹਾ ਅੱਧਾ ਕਿਲੋ ਮੀ ਇਹ ਕੁਝ ਨੀ ਪਤਾ ਮੈਂ ਉਹਨੇ ਉਸ ਵੇਲੇ 5 ਰੁਪਏ ਕਦੀ ਦਿੱਤੇ ਮੈਂ ਦੋਏ ਮੀਲ ਬਣਾਓ ਤੁਸੀਂ ਜਾਓ ਗੋਸ਼ ਲੈ ਜਾਓ ਉਦੋਂ ਜਾਓ ਵਿਆਹ ਰੱਖੇ ਨਾ ਉਹ ਤਾਂ ਸਾਰਾ ਲੱਠੇ ਸਨ ਵਿਰਾਸਤਾ ਦਾ ਸ਼ੋਕ ਹੋ ਗਿਆ ਨਾ ਸ਼ੋਕ ਗਿਆ ਹੁਣ ਫਿਰ ਚੱਲਨੇ ਫਿਰ ਉਸ ਤੋਂ ਲੈ ਕੇ ਫਿਰ ਅੱਜ ਤੱਕ ਉਸ ਤੋਂ ਕਿਆ ਕੋਈ ਖਟਿਆ ਦਾ ਕਿਆ ਜਨਾਬ ਕੀਤਾ ਫਿਰ ਜਨਾਬ ਕੋ ਉਤੋਂ ਲੈ ਕੇ ਆਓ ਕੋਈ ਦਵਾਮ ਕੀਤਾ ਸੀ ਤੇ ਨਾਲ ਨਾਲ ਚਲੋ ਗੱਪ ਹੀ ਕਰੀ ਰਹੀ ਸੀ ਕਬੂਤਰ ਜਿਹੜਾ ਪਹਿਲਾ ਮਸ਼ਹੂਰ ਕਬੂਤਰ ਤੁਸੀਂ ਦੱਸਾਂ ਜੋੜੇ ਪੂਰੇ ਦੱਸਾਂ ਚਲੋ ਵੇ ਲੈ ਉਹ ਜੀ ਜਿਹੜਾ ਸੀ ਉੱਡੇ ਉਡਾਇਆ ਇਮਰਾਨ ਖਾਨ ਸਾਹਿਬ ਕਿਹਦਾ ਲੱਗਾ ਜਨਾਬ ਇਥਾ ਆ ਗਿਆ ਮੈਂ ਵੀ ਦੱਸ ਗਿਆ ਵੀ ਬੜੇ ਅੱਛੇ ਬੰਦੇ ਨੇ ਅੱਛਾ ਮਾਤਾ ਮਿਲੇ ਉਹ ਗੱਲ ਤਾਂ ਕਿਹਦੀ ਲੱਗੀ ਜਨਾਬ ਮਾਨ ਸਾਹਿਬ ਖਿਦਮਤ ਵੀ ਬੜੀ ਕੀਤੀ ਆ ਲੇਕਿਨ ਕਿ ਬੜਾ ਮਨਾ ਕੀਤਾ ਸੀ ਵੀ ਅਸਾਂ ਵਾਸਤੇ ਬਿਲਕੁਲ ਕਿਸੇ ਤਕੱਲਫ ਹੀ ਨਾ ਪਵੇ ਲੇਕਿਨ ਮਹਿਮਾਨ ਨਵਾਜ਼ੀ ਦੇ ਪਿੱਛੇ ਰਹਿਣੀ ਕੋਨੀ ਤੁਸੀਂ ਸ਼ੌਕਰ ਤੋਂ ਜਾਂ ਮੈਂ ਗ੍ਰਾਸ ਨਾ ਮੈਂ ਪੁੱਛੋ ਕਿਉਂਕਿ ਮੈਂ ਹੁਣ ਲੈ ਆਇਆ ਨਹੀਂ ਉਹ ਵੀ ਕੱਟ ਹੈ ਬਿਲਕੁਲ ਜਨਾਬ ਇਹਦਾ ਅੰਡਿਆ ਵੀ ਨਹੀਂ ਬੈਠੀ ਕੋਈ ਨਹੀਂ ਫਰਕ ਪੈਣਾ ਮੈਂ ਤੇ ਫਿਲਹਾਲ ਰਹਿੰਦੇ ਚਲੋ ਇਸੀ ਛੋੜਤਾ ਸੀ ਇਹ ਜੋੜਾ ਹੀ ਬੁਰਾ ਦੱਸਾਂ ਨਾ ਠੀਕ ਹੋ ਗਿਆ ਤੇ ਬੜੀ ਕੀਤੀ ਇਹ ਜੀ ਨਿੱਕੇ ਕਰੀਆਂ ਵਾਲੇ ਨਾ ਉੱਥੋਂ ਘਾਂਡਿਆਂ ਪਰ ਬੈਠੇ ਅਸੀਂ ਉੱਠਿਆ ਸੀ ਮਸੇ ਇਹ ਮਸੇ ਉੱਠੇ ਸੀ ਅੰਡਿਆਂ ਪਰ ਇਹ ਜੀ ਨਿੱਕੇ ਘੜੀਆਂ ਵਾਲੀ ਇਹਨੇ ਬਰੀਡ ਹੈ ਇਹ ਐਸਾ ਕੋਲ 6-7 ਸਾਲ ਕਬੂਤਰ ਉੱਡਿਆ ਠੀਕ ਹੈ ਇਹ ਟੂਰਨਾਮੈਂਟਾਂ ਵਿੱਚ ਠੀਕ ਹੈ ਇਹ ਜਿਹੜਾ ਭਾਈ ਤਾਮੂਰ ਗਰਾਨੇ ਸਨ ਉਹਨਾਂ ਵਿੱਚ ਉਹਨਾਂ ਕਬੂਤਰਾਂ ਵਿੱਚ ਉੱਡਣਾ ਸੀ ਠੀਕ ਹੈ ਇਸ ਨਾ ਪਤਰੀਆ ਉੱਡਿਆ ਇਸ ਭਰਾ ਨਾ ਪੱਠਾ ਤਜਮਾ ਲਾਲੀ ਛੱਤ ਆਖਰੀ ਇਹ ਨਿੱਕੀਆਂ ਗੜੀਆਂ ਵਾਲੇ ਨੇ ਨਾ ਨਾ ਮਸ਼ਹੂਰ ਜੀ ਕਬੂਤਰ ਇਹ ਮਾੜੇ ਕੋਲ ਤ੍ਰੈ ਨੇ ਭਰਾ ਸਨ ਇੱਕ ਲਈ ਗਏ ਨਾ ਗ੍ਰਾਮੋ ਤੋਂ ਦੋ ਸਾਡੇ ਕੋਲ ਨੀ ਸੀ ਨਾ ਪਤਰੀਆ ਐਤ ਕੀ ਤਜਮਲ ਕੋਲ ਉੱਡਿਆ ਮੇਰਾ ਖਿਆਲ ਹੈ ਪਰ ਮੈਂ ਜਿਹੜਾ ਲਵਾਈ ਸੀ ਨਾ ਇਸ ਹੋਰ ਪਰ ਪਾਇਆ ਸੀ ਪਿਊਸ ਨੇ ਫਿਰੋਜ਼ਪੁਰੀਆਂ ਨਾ ਪਰ ਸੀ ਮੈਂ ਇਸ ਇੱਕ ਹੋਰ ਪਰ ਪਾਇਆ ਸੀ ਇਹਨਾਂ ਵਿੱਚ ਇਸ ਨੇ ਮਾਂ ਪਿਓ ਫੇਲ ਸ਼ੁਦਾ ਸਨ ਫੇਲ ਸ਼ੁਦਾ ਮਸਲਾ ਕ੍ਰੇਸ਼ੀ ਰਹੀਮ ਸਾਹਿਬ ਨੂੰ ਫੇਲ ਕੀਤੇ ਸਨ ਉਹ ਇਸ ਤਰ੍ਹਾਂ ਹੋਇਆ ਬਈ ਉਹ ਆਨੇ ਦੇ ਜੋੜਾ ਖਤਮ ਕਰ ਬੜਾ ਜਿਹੜਾ ਸੀ ਬਾਅਦ ਵਿੱਚ ਉਹਨਾਂ ਨੇ ਮੂੰਹਾਂ ਚ ਨਿਕਲਿਆ ਵੀ ਸਿਲਾਈ ਰੱਖ ਪਾਟੀ ਨਾ ਹਾਂ ਇਹ ਉਹਨਾਂ ਕੋਲ ਚਾਹ 5 ਕਬੂਤਰ ਢਾਈ ਪਏ ਸਨ ਇੱਕ ਬਾਅਦ ਵੀ ਨਾ ਭੈਣ ਹੈ ਜੀ ਟੂਰਨਾਮੈਂਟ ਚਾਰ ਭਰਾ ਇਸਨੇ ਇੱਕ ਭੈਣ ਉੱਡਣੇ ਸੀ ਉਹ ਪੰਜੇ ਕੋਲ ਨੀ ਸਲਾਏ ਜਿੰਨੀ ਵਜ੍ਹਾ ਤੋਂ ਉਹਨਾਂ ਫੇਲ ਕੀਤਾ ਸੀ ਹਾਂ
ਇਹ ਨਹੀਂ ਪਤਾ ਮੈਂ ਨੁਸਖੇ ਜੇ ਕਸੂਰ ਸੀ ਜਾਂ ਨਹੀਂ ਪਾਣੀ ਗੱਲ ਇਹ ਤਾਂ 6 ਸਾਲ ਉੱਡਿਆ ਨਾ ਮਾਰੇ ਕੋਲ ਜੀ ਹਾਂ ਟੋੜਨਾ ਮਿੰਟਾਂ ਵਿੱਚ ਜੀ ਜਾਉਣਾ ਵੈਸੇ ਉੱਡਿਆ ਟੋੜਨਾ ਮਿੰਟਾਂ ਵਿੱਚ ਸਹੀ ਹੈ ਚਲੋ ਜੀ ਇਸ ਮਾਦੀ ਨਾ ਮਾਜ਼ੀ ਸ਼ੋਕ ਰਹੋ ਇਹ ਨਹੀਂ ਮਾਦੀ ਜੇ ਲਾਈ ਹੈ ਨਾਲ ਮੈਂ ਤੁਹਾਨੂੰ ਦੱਸਾਂ ਜੀ ਮਾਦੀ ਉਸ ਦੀ ਮਾਦੀ ਹੈ ਅੱਜ ਆਏ ਉਸ ਦੀ ਮਾਦੀ ਆਏ ਇਸ ਨੂੰ ਪਿਓ ਸਾਡੇ ਗੁੱਸੇ ਸਾ ਇਹ ਸਾਰੇ ਅੰਨੇ ਦਾ ਜਿਹੜਾ ਇਹ ਬਿਮਾਰ ਨਾ ਸਾ ਹੋਇਆ ਜੀ ਜੀ ਇਹ ਗੱਲਾਂ ਜਿਹੜਾ ਅਚਣਾ ਸੀ ਬਲੇਟੀ ਗੱਲਾਂ ਸੀ ਜਿਹੜਾ ਮੈਂ ਕੁਝ ਰੰਗ ਲਾਈ ਜੋੜਿਆ ਸੀ ਇਹਨੇ ਕੋਈ ਚਾਹੇ ਨਾ ਅੱਛਾ ਹਾਂ ਇਹ ਇਸ ਰਾਸ ਰੰਗ ਲਗਾਇਆ ਵੈਸੇ ਹੈ ਉੱਡੀ ਉਡਾਈ ਹੈ ਉੱਡੀ ਉਡਾਈ ਹੈ ਕਿਤਰੇ ਕੋਈ ਤਾਂ ਕੁੜੀ ਮੌਸਮ ਦਾ ਰਾਜ ਇਸ ਨਾ ਇਹਨਾਂ ਪਿਓ ਆਸਾ ਕੋਲ ਉੱਡਣਾ ਰਹਿ ਗਈ ਮੁਆ ਨੇ ਵੇ ਨਾ ਨਾ ਲੈ ਉਹ ਭਾਈ ਇੱਕ ਬੰਦਾ ਆਇਆ ਸੀ ਤੇ ਆਣਾ ਸੀ ਮੈਂ ਡਾ ਕੇ ਨਾ ਅੱਛਾ ਮਜ਼ਾ ਨਾ ਜੀ ਅੱਛਾ ਮੈਂ ਉਹ ਦਿਨ ਵੀ ਅਜੇ ਨਹੀਂ ਸੀ ਲੈ ਇਹ ਦਿਨ ਜਾ ਲੰਬੀ ਨੀਂਦ ਨਹੀਂ ਜਾ ਹਾਂਜੀ ਉਹ ਆਸਾ ਕੋਲ 6-7 ਸਾਲ ਹੋ ਗਿਆ ਜੀ ਜਿਹੜਾ ਵੀ ਉਹ ਨਾ ਵੀ ਆ ਗਿਆ ਮੈਂ ਤੁਸੀਂ ਦਰਸ਼ਨ ਕਰਾ ਸਾ ਬਹੁਤ ਹੀ ਅੱਲਾ ਮਾਸੀ ਐਸਾ ਜੋੜਾ ਲਾ ਜਿਹੜੇ ਕਿ ਮੈਂ ਆਣਾ ਕਿ ਬੰਦੇ ਵਾਲੇ 5 ਕੋਈ ਤਾਂ 10 ਕੋਈ ਤਾਂ ਕੋਈ ਤਾਂ ਹੋਵੇ ਇਹ ਬਾਕੀ ਜੋੜੇ ਦਾ ਅਸਲ ਮੈਂ ਨਾ ਮੈਂ ਲਾਇ ਨਾ ਇਹ ਸਾਰੇ ਉਹ ਜੋੜਾ ਵੀ ਉਸ ਬੱਚੇ ਡਾਰੇ ਮੈਨੂੰ ਇਹ ਬ੍ਰੈਡਪੁਰ ਟੂਰਨਾਮੈਂਟ ਵੀ ਜੁੜਦੇ ਨੂੰ ਮਾਰ ਬੱਚੇ ਰਹੀ ਸੀ ਜੱਤਾ ਪਰ ਉੱਠਿਆ ਸਾਰੇ ਪਰਦੇਸ ਸੀ ਜੱਤਾ ਪਰ ਇਸ ਨਾ ਭਰਾ ਨਾ ਜਿਹੜਾ ਸਾਡੇ ਕੋਲ ਉੜਨਾ ਦਾ ਚਿੱਟੇ ਨੇ ਪੱਠੇ ਨਾਮ ਪਰ ਮਸ਼ਹੂਰ ਜਿਹੜਾ ਕਬੂਤਰ ਵਾਈ ਬ੍ਰੇਡ ਕਰ ਰਹੇ ਹੋ ਨਾ ਉਸ ਦੀ ਮੈਂ ਦੱਸ ਦੇਣਾ ਵੀ ਕਬੂਤਰ ਦੀ ਆਪਰੇਸ਼ਨ ਇਹ ਮਾਦੀ ਹੈ ਪੂਰੇ ਵੇਖ ਪੂਰੇ ਜਿਸਮ ਦੀ ਮਾਦੀ ਔਰ ਪੂਰਾ ਜੋੜੇ ਕਿਸੇ ਪਾਸੋਂ ਨਹੀਂ ਹੁੰਦੀ ਬੱਚੇ ਜਾਸਨ ਆਖਿਆ ਨਾ ਇਹਦਾ ਸ਼ੌਕ ਮੁਕੰਮਲ ਕਰਾ ਉਹਨਾਂ ਦਾ ਫਿਰ ਮੈਂ ਬੋਲ ਅੱਛਾ ਗੱਲ ਕਰ ਫਿਰ ਆਇਆ ਇਸੀ ਆਸਾ ਬਠਾਕ ਆਹਣੇ ਆ ਜੀ ਬਠਾਕ ਇਹ ਦੋਵੇਂ ਭਰਾ ਉਹਲਾ ਕੱਢੇ ਸਨ ਇਸੀ ਡਾਇਆ ਨਹੀਂ ਸੀ ਇਹ ਸਿਰਫ ਨਹੀਂ ਹੋਣਾ ਵਾ ਲਾਈ ਗਿਨੋ ਲਾਈ ਗਿਆ ਦਾ ਸਾਰਾ ਸੀ ਫਿਰ ਵੀ ਨਾ ਮਾਰਨੇ ਡਾਲੇ ਪਰ ਬੈਠਾ ਰਹਿਣਾ ਸੀ ਤਾਂ ਉਸ ਤੋਂ ਬਾਅਦ ਇਸ ਕੰਮ ਇਹ ਕੀਤਾ ਜਿਹੜਾ ਬੜਾ ਹੋ ਗਿਆ ਨਾ ਤਾਂ ਅੱਡਾ ਬਣਿਆ ਤੇ ਉੱਠੀ ਉਹ ਉੱਥੇ ਡਾਰੀ ਮਾਰੀ ਜਾਏ ਮੁੜੀ ਅੱਡੇ ਪਰ ਪਈ ਜੇ ਇਹਦਾ ਨਾਂ ਪਈ ਗਿਆ ਪਠਾਕ ਇਹਨੇ ਇਸਨੇ ਬੱਚੇ ਉੱਡੇ ਨੇ ਬ੍ਰੈਡ ਪਰ ਇਸਨੇ ਬੱਚਿਆਂ ਕੀ ਹੈ ਨਾ ਅਸਾਂ ਥਾਂ ਦਾ ਹਾਣੇ ਅਸਾਂ ਇਸਨੇ ਇਸਨੇ ਫਾਰੇ ਜੀ ਥਾਂ ਦਾ ਹਾਣੇ ਆ ਦੋਸਤੋ ਜਿਹੜਾ ਮੈਂ ਸਾਈਡ ਪਰ ਦੱਸਣਾ ਇਸ ਨਾਲ ਕੋਈ ਮਕਸਦ ਹੋਣਾ ਵਾ ਇਸ ਚੀਜ਼ ਕੀ ਸਮਝੋ ਦੇਖੋ ਔਰ ਅੱਛਾ ਕਬੂਤਰ ਜਿਹੜਾ ਬਰੀਡਰ ਕਬੂਤਰ ਹੈ ਉੱਡਣ ਵਾਲਾ ਕਬੂਤਰ ਹੈ ਉਹ ਮੈਨੂੰ ਜਿਹੜਾ ਚੀਜ਼ ਸਮਝ ਆਉਣੀ ਹੈ ਇਸ ਵਜ੍ਹਾ ਤੋਂ ਮੈਂ ਕਿ ਇਸ ਤਰ੍ਹਾਂ ਕਬੂਤਰ ਚੈੱਕ ਕਰਵਾਉਣਾ ਕਿਉਂਕਿ ਜਿਹੜੀ ਇਨਸਾਨੀ ਅੱਖ ਹੈ ਨਾ ਉਸ ਤਰ੍ਹਾਂ ਨਹੀਂ ਬਦਲ ਨਹੀਂ ਕੋਈ ਇਨਸਾਨੀ ਪਰ ਇੰਜ ਤੱਕਣੇ ਆ ਪਰ ਇੱਕ ਮਿੰਟ ਛੋੜ ਦੇਣੇ ਅਸਾਂ ਹਰ ਚੀਜ਼ ਅਸਾਂ ਕਿ ਅੱਲਾਹ ਤਾਲਾ ਸਿੱਧੀ ਜ਼ਹਿਨ ਵਿੱਚ ਫੋਕਸ ਹੋ ਜਾਂਦਾ ਹੈ ਆਖਰੀ ਆਖਰੀ ਭੰਗ ਲਵੜੀ ਦਾ ਨਾ ਆਖਰੀ ਭੰਗ ਨੀ ਫੁੱਲ ਚੁੱਕੋ ਆਖਰੀ ਫੁੱਲ ਚੁੱਕੋ
بغل میں بیٹھی نہیں آنا میں کنڈی پر نہ پسند کرنا کنڈی پر جائے آخری فل بھر چکی جوڑا کیا بات اور میں گل کر رہا سا بھی انسانی آنکھ کوئی نعمل بدن نہیں ہے لیکن جڑی فون وچ جڑا اینگل ہونا میں اس نے حساب نال تے دسا پینا وا اس وجہ تو میں اس طرح بھی تمہیں پار دسنا کہ ہر چیز پچھڑی جا رہی ہے اور بڑا نرم ملائم بڑی پیاری مضبوط ہے ڈینا کبوتر پنجے رنگ میں ہے شو کروا دیتا ہے پورا کبوتر ہے جی کیا ہی بات ہے بس جی اس طرح جناب مادی دا ماسی یہ بھی پتر مادی بھی اڈی اڈائی گیا ٹورنامنٹ اڈنی بھی ہاں ایک بار بڑی زخمی آئی تھی حالت بڑی غیر ہوئی ہے لیکن کبوتر مینو اتنا پسند آیا کہ میں اتنا شوق جہاں نا کروانا ہی پنجرے نہیں لگے باغ باغ ڈبل ہڈی والا کبوتر جی ڈبل ہڈی والا کبوتر گنجی ہل ہونی نپید ہی ہو گیا چلی ہو گیا میں ماسی انہوں نے رزلٹ دسو جا گنجا بوڑھا اس نام سر گنجا بھی ہے سارے کو اس نے میں چاچا دسا تھی جا علامہ اقبال اڈیا پر آسا نہیں چھٹایا اولا علامہ اقبال آسا نہ سا کرانے پیٹر پورا والے کرانے سا ان جو چار پنجاب دے بیٹھے ہے ایک پنجاب دے بندے نے میں ڈیوٹی لائی سی تسن گل ماسی کتا کلام نہیں ہے ایک بندے نے میں ڈیوٹی لائی سی جی چھت والے کبوتر نہیں او میرے دوست اے تک لو مینوں اے کبوتر چاہیے نہیں سن اے کبوتر تہاڈے کول میں مانگ رہا جڑا کہ تانوں نہیں ملیا تا اگر ہن نہیں سمجھ آئی نا تا بندے کی ویڈیو دس چیٹے ہی
ਇਸ ਬਰੀਡ ਚ ਸਾਡਾ ਆਉਣ ਵਾਲਾ ਜੀ ਸ਼ਾਰਕਾ ਹੈ ਜੀ ਇਸ ਨਾ ਜਿਹੜਾ ਮਤਰਿਆ ਭਰਾ ਹੋਣਾ ਸੀ ਨਾ ਸ਼ਾਰਕਾ ਸੀ ਇਸ ਦੀ ਮਾਂ ਹੋਰ ਹੈ ਉਹ ਅਸਾਂ ਪੁੱਤਰ ਆਏ ਸੀ ਮਾਗੋਂਡਾ ਸੁਰਗੋ ਦੇ ਤੋਂ ਮਾਤੀ ਵੀ ਦੱਸਾਂ ਤੂੰ ਆਇਆ ਨਾ ਆਏ ਲੋ ਪੁੱਤਰ ਚੈੱਕ ਕਰੋ ਨਾਲ ਪਿਓ ਵਸੀਮ ਕੋਲ ਪਏ ਆ ਇੱਕ ਇੱਕ ਝੜੀ ਪਈ ਗਈ ਆ ਹੁਣ ਪੰਜ ਛੇ ਸਾਲ ਦਾ ਹੋਏ ਡੱਕੇ ਅਸੀਂ ਅੰਦਰ ਹੀ ਬੱਚਿਆਂ ਪਰ ਮਾਜੀ ਪੂਰਾ ਸਿੱਕਾ ਸਿੱਕਾ ਜੋ ਹੈ ਨਾ ਪੂਰਾ ਔਰ ਇਸ ਲਈ ਪੱਠੀ ਆਣੇ ਨਾ ਉਹ ਮਸਾਲ ਦੇਣੇ ਕਟੋਰੇ ਪੇ ਕਟੋਰਾ ਬੇਟਾ ਬਾਪ ਪੱਠੀ ਇਸ ਲਈ ਉਹ ਕੰਮ ਕਰ ਰਹੀ ਕਿਆ ਦੋਸਤੋ ਅੱਜ ਨਾ ਸ਼ੋਕ ਹੋਰ ਨੁਕਸਾਨ ਆ ਰਿਹਾ ਸੀ ਔਰ ਇੰਨਾ ਕਬੂਤਰਾ ਆਪਣਾ ਆਪ ਮਨਵਾਇਆ ਔਰ ਦੱਸਿਆ ਉੱਡ ਕੇ ਵੀ ਦੱਸਿਆ ਚਲੋ ਉਹਨਾਂ ਅੱਛੀਆਂ ਵੀਡੀਓ ਚ ਇਹ ਵੀ ਵੀਡੀਓ ਸੀ ਜਿਹੜੀ ਟਾਪ ਕਲਾਸ ਅੱਛਾ ਜੀ ਜਾ ਕਬੂਤਰ ਲਫੜੇ ਆ ਨਾ ਉਸ ਕਬੂਤਰਾ ਪੱਠਾ ਤੋਂ ਮਾਦੀ ਨੂੰ ਭਰਾ ਹੈ ਅੱਛਾ ਹਾਂ ਠੀਕ ਹੈ ਹਾਂ ਜਿਹੜਾ ਇਸ ਤੋਂ ਪਹਿਲਾਂ ਕਬੂਤਰ ਚੈੱਕ ਕਰਿਆ ਜਨਾਬ ਉਸ ਦਾ ਪੱਠਾ ਮਾਦੀ ਵੀ ਭੈਣ ਪਹਿਲੇ ਚੈੱਕ ਕਰਾਈ ਸੀ ਉਹਦਾ ਤੁਹਾਨੂੰ ਪਤਾ ਲੱਗਣਾ ਕਿ ਜਿਤਨਾ ਇਸਨੇ ਪਰ ਜ਼ੋਰ ਹੈ ਨਾ ਉਤਨਾ ਹੀ ਉਸਨੇ ਪਰ ਹਾਂ ਉਹ ਜਿਹੜਾ ਇਹ ਛੋੜ ਗਈ ਹੋਈ ਹੈ
جناب یہ سارا برا دا سہ جنا پٹھا اڑیا تیمبل کولا اور ائے رہے اس نا پٹھا اڑیا اچھا اس نا پٹھا اڑیا جی ہاں اس نا پٹھا پترا والا کہنا او کڑیاں والا کڑیاں ہاں جی بڑا چیمپئن پرفارمنس دا او گجا چا اس نا دا سہ سی نا یوکے نتا پرواز وچ وی اس نا پٹھا اڑیا 12 13 گھنٹے دی پرواز وچ گیا او او برا اس نا تسی اک سارا وی بس اس نا برا نا اچھا جی اس نے پتر دسا ہاں رام لایا جا سو اس نے پتر دسا مار نیلے دسنا پہلے اس کبوتر کا شوق رہا ہے یہ لے آیا یہ ماڑے اپنے بنائے ہوئے مزہ ہے یہ اپنے بنائے ہوئے اچھا یہ اپنے ٹھیک ہے اگلے بھی بریڈنگ کی استعمال ہو رہی ہے چلو اس بعد ماضی کر سا پتا جی بھی ایسی دسو اچھا جناب جہاں دوگے دار نے تجربہ گھر مڑی دیا یہ اس کا پیو ہے اس بٹھیرے نا یہ میرے کو تر برا ن بارش کی وجہ تجمبل ویڈیو بھی لائی سی نا اس نے بھن بھی دسنا میں شوق راسو نا اس میں بچے نا شوق راس
ਅਜਾਇਸ ਕਬੂਤਰਾਂ ਦਾ ਸੁਣੇ ਹੋ ਨਾ ਇਹਨਾਂ ਪੱਠਾ ਦਾ ਸਭ ਲੋਕਾਂ ਤੱਕ ਯਕੀਨ ਕਰ ਸਨ ਜਾਨੀ ڈبل کری کنو اے بازی کے نا جڑی تو جے مرا پھپھی اے او پٹھا اس نے پٹھا اے اندر او جڑا دوگے دل آیا ہاں اچھا اچھا جے دوگے دل آیا اے بھی جنہ ہو جو ہے نا ہاں مانا جڑا جن میں بنائے نا انہوں نے شیخان پر ہے آج تسے ایک جن دا سیا نا دو جن اور دا سیو نا سارے جن
مکمل کری گئے میرا کوئی دور دراز تک پتر رکھنے کا کوئی پروگرام تک وہ نہیں جی میں رکھے تو میں تھوڑی ڈیمو دینی اگا کھڑے بٹھی اپنی جناب دوبارہ حاضر ہونے جناب دلیپ باقی